अज आपां नतीजे ते पहुंचे हां सज्जणों, मैं काफ़ी वीडियो कर चुकिया बरकाई सारगो दियां, अचार पैंदा कि नहीं पैंदा, किसान जिन्हें लाई आ वो खुश आ जां नहीं खुश। आपां सीधी किसान नाल ही गल करांगे, अगे कंपनी वाले अपने नाल हुंदे आ वो गल वक्री आ कि बाद च कंपनी वाले नूं आपां कुछ भी पुछ लईए, पर आपां सीधा किसान तो पुछांगे जिन्हें रुपये लाए आ। ना तो उन्हूं कंपनी वाले की कोई झेफ आ, ठीक है कि नहीं, उन्हें तो पैसे लाए आ, बी बीजा की आ। अपने नाल अजय कुमार जी आ, पिंड न्योल न्योला न्योला पिंड है जी इन्हां दा, फाजिलका दे बिल्कुल कोले। बई किन्ने किले लाए हुए बरकाई सार कोले? भी किले बरकाई सोरगम ने बिजाई की है। भी किले? भी किले, भी किलिया की बिजाई की है। पहला भी किले की लाते? पहले झोना आता जी, हूँ इस सारी बरकाई लाई है। पिछले साल चार एक किले का ट्रायल किया जी, तो वह थोड़ा मैनू ये फसल झोने नालों ठीक लगी जी, तो इस सारी सारी भी किले की ने अपना भी किले लाती बरकाई सारगो। तो ये हूँ मतलब झोने ना पल्ले पा दूगी रुपये थोड़े? इन हूँ अचार वालों दिती है जी जी, उन्होंने गल हुई है, वो साइलेज पा के बेचणगे। नहीं ती पहली आ रही हजे बेचण ही आ, बिक गई एक दूजी आर लाई है। किमें की किसा मतलब इस सीजन च? इस सीजन अचार वाले ने साइलेज इनका पाना है जी जी, तो जो वेट होएगा वेट के हिसाब न आप कुछ पैसे देंगे जी। जी पिछले साल चार किले लाए थे? पिछले साल चार एकती मतलब झाक है झोने रुपये बद वटे जाएंगे कि लगता भी झोने बराबर भी वटे जाने तो झोने वाई थोड़ी मैं सौखी लगी तो टाइम नाल खाली हो जाएंगे। एडवांटेज ही बड़ी है जी जी, टाइम नाल वेले भी खाली हो जाएंगे। तो झोना नवंबर आना सी फिर मंडी महीना रुलना सी इतने कर दे कर कम नहीं ए मतलब कह लो भी झोने तक तो फिर दो बारी लै लोगे फसल? हाँ एक बार दोबारा इन तो बाद खाली हो जाएगी तो तीन महीने अपने को टाइम होएगा जी, उदो आप दोबारा बीज सकते दोबारा दोबारा फिर बीजी जाऊगी। हाँ जी हाँ जी, दोबारा हम दोबारा भी ट्राई करा। हाँ जी हाँ जी, एक बार ये भी किले बैग गए? एक करी ये भी किले उन्होंने साइलेज वाली कंपनी गल हुई है, साइलेज बना के ले जाएंगे। ले जाएंगे मतलब जो उन्होंने फिट आ गया उन्होंने कोई बेनीफिट दे दिया? उन्होंने बिक गया तो फिर वो अपने आप अगले साल दोबारा आ जाएंगे भी लेने जी। भी मतलब तुम भी किले ये दोबारा ला दोगे? हाँ जी भी तुम संतुष्ट हो? हाँ मैं संतुष्ट हूँ। ये दूजी गल मैं ये दसो भी तुम पहला मक्की भी लाई होगी? हाँ मक्की अगे मैं दो तीन चार साल का कर रहा। मक्की नालों मतलब चरी की संभाई उमें जी है फर्क है? ये सौखी है जी, मक्की गोडी गाडी पूरी करनी पैंती है, चरी थोड़ी अपने आप आ रहे जोर से हो जाती है जी, चरी हो जाती है। ते पानी पूनी का कोई फर्क नहीं? पानी तो इनू चार पांच ही लगे ने जी जी, क्योंकि गर्मी ज्यादा सी तो शायद पांच पानी लै गई, एक कभी बारिश हो जाती तो शायद उधर तो बच जाते जी जी। ते कोई ए सुंडी सांडी का कोई डिक्का फड़का नहीं? सुंडी का अटैक इनू आया जी, पर वो मक्की जिन्ना नहीं आया टांडा चूपने मतलब मक्की जी इन्नी मिठी नहीं होंगी। टोटल किन्ने किन्नी खेती कर रहे टोटल? टोटल मेरे को 80 एकड़ की खेती है। 80 किलो की आप ही खेती कर? हां जी हां जी। आ शर्ट शर्ट पा के कर दे, बेल्ट बुल्ट ला के? हां बेटा बेल्ट बुल्ट ला के, ठीक है। नहीं लोटा मैं नहीं, मेनू ए दिलचस्पी होगी ना इस गल दी कि ਤੁਸੀਂ ਅਕਸਰ 20 ਕਿੱਲੇ ਲਾਤੇ ਯਾਰ, ਫੈਸਲਾ ਬਹੁਤ ਵੱਡਾ ਹੁੰਦਾ 20 ਕਿੱਲੇ ਫਸਲ ਲਾ ਦੇਣੀ। ਅਬ ਤੁਹਾਡੀ ਫਸਲ ਦਾ ਜੋ ਫੈਸਲਾ ਹੋ ਗਿਆ ਤੁਹਾਡੀ ਆਮਦਨ ਦਾ, ਕੁਝ ਥੋੜੀ ਸਕੇਲ ਤੇ ਤਾਂ ਕਰਨਾ ਹੀ ਪੈਂਦਾ ਜੀ, ਕੁਝ ਕਰਕੇ ਦੇਖਾਂਗੇ ਤੇ ਤਾਂ ਹੀ ਕੋਈ ਅੱਗੇ ਦੇ ਰਸਤੇ ਖੁੱਲਣਗੇ। ਇਸ ਵਾਰੀ ਦੇਖਿਆ ਜਾਵੇ ਤਾਂ ਚਾ ਅਚਾਰ ਵਾਸਤੇ ਬਹੁਤ ਜ਼ਿਆਦਾ ਮੱਕੀ ਬਹੁਤ ਲੱਗੀ ਆ ਤੇ ਲੋਕਾਂ ਦੀ ਵਿਕ ਨਹੀਂ ਰਹੀ। ਜੇ ਤੁਹਾਡੀ ਵਿਕੀ ਆ ਤਾਂ ਚਾਰ ਵਾਲਿਆਂ ਨੂੰ ਕੁਝ ਦੱਸਿਆ? ਨਹੀਂ ਉਹ ਤਾਂ ਐਦਾਂ ਹੈ ਨਾ ਜੀ, ਕੋਈ ਹੁਣ ਨਹੀਂ ਵਿਕਿਆ ਜੀ ਤਾਂ ਦੋ ਤਿੰਨ ਮਹੀਨੇ ਚਾਰ ਮਹੀਨੇ ਤੱਕ ਹੌਲੀ ਹੌਲੀ ਇਹ ਜੇ ਇਸ ਵਾਰੀ ਜ਼ਿਆਦਾ ਤਾਂ ਥੋੜ੍ਹਾ ਲੇਟ ਵਿਕ ਜਾਏਗੀ, ਅਕਸਰ ਤਾਂ ਵਿਕੇਗੀ ਨਾ ਜੀ। ਬਾਕੀ ਬਾਕੀ ਹੁਣ ਜਿੰਨਾ ਕੁ ਮੈਨੂੰ ਉਮੀਦ ਆ ਕਿ ਇਸ ਵਾਰ ਨਾ ਹੁਣ ਜਿਹੜੇ ਪਾਣੀ ਜ਼ਿਆਦਾ ਆ ਗਿਆ ਉਹਦੇ ਨਾਲ ਫਸਲਾਂ ਪੱਠੇ ਦੱਥੇ ਬਹੁਤ ਜ਼ਿਆਦਾ ਤੂੜੀਆਂ ਖਰਾਬ ਹੋ ਗਈਆਂ, ਉਹਦਾ ਕਰਕੇ ਸਾਈਲੇਜ ਦੀ ਕੀਮਤ ਵੀ ਆਉਣ ਵਾਲੇ ਸਮੇਂ 'ਚ ਵਧਣ ਦੇ ਚਾਂਸ ਹੈਗੇ। ਕੀਮਤ ਅਸਲ ਇਸ ਤਾਂ ਡੇਅਰੀ ਵਾਲਿਆਂ ਨੇ ਵੀ ਪੈਸੇ ਭਰਨੇ ਨੇ ਜੀ, ਕੀਮਤ ਇਹਦੇ ਨਾਲ ਹੀ ਜਾਇਜ਼ ਹੋ ਸਕਦੀ ਹੈ, ਮੱਕੀ ਨਾਲ ਜਾਇਜ਼ ਨਹੀਂ ਹੋ ਸਕਦੀ, ਕਿਉਂਕਿ ਇਹਦੀ ਕੁਆਂਟਿਟੀ ਕਿੱਲੇ 'ਚ ਜ਼ਿਆਦਾ ਨਿਕਲਣੀ ਹੈ, ਇਹ ਥੋੜ੍ਹੀ ਸਸਤੀ ਵੀ ਰਹੇਗੀ
ਤੇ ਇਹਦੀ ਜਿਹੜੀ ਨਿਊਟ੍ਰੀਸ਼ੀਅਸ ਵੈਲਿਊ ਹੈ ਉਹ ਵੀ ਮੱਕੀ ਦੇ ਤਕਰੀਬਨ ਬਰਾਬਰ ਹੀ ਦੱਸ ਰਹੇ ਨੇ ਜੀ ਤੇ ਉਸ ਹਿਸਾਬ ਨਾਲ ਇਹ ਬੈਸਟ ਹੈ ਜੀ ਬਾਈ ਹਾਈਟ ਤਾਂ ਬਹੁਤ ਕਰ ਗਈ ਹੈ ਨਾ ਮਤਲਬ ਜੇ ਆਪਾਂ ਦੇਖਿਆ ਜਾਵੇ ਤਾਂ 11-12 ਫੁੱਟ ਤਕਰੀਬਨ ਲੱਗਦੀ ਹੈ ਜੀ ਬਾਲੀ ਨੀ ਤੁੰਨੀ ਗਏ ਠੀਕ ਆ ਕੰਪਨੀ ਵਾਲਾ ਨਾਲ ਕਰਦੇ ਆ ਗੱਲਬਾਤ ਮੇਰੇ ਨਾਲ ਬਾਈ ਮਨਜੀਤ ਸਿੰਘ ਆ ਬਾਈ ਗੁਰਮੀਤ ਸਿੰਘ ਆ ਕੰਪਨੀ ਤੋਂ ਆ ਮੇਰੇ ਮਿੱਤਰ ਵੀ ਆ ਬਹੁਤ ਚੰਗੇ ਕਿਉਂਕਿ ਸਾਡੀ ਦੋਸਤੀ ਹੋ ਗਈ ਆ ਅਕਸਰ ਹੀ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ ਹੁਣ ਵਿੱਚ ਵਿੱਚ ਤਾਂ ਮੈਨੂੰ ਵੀ ਕਹਿੰਦੇ ਆ ਵੀ ਇਹ ਵੀ ਕੰਪਨੀ ਤੋਂ ਹੀ ਆ ਬਾਈ ਮਨਜੀਤ ਇਹ ਸਹੀ ਗੱਲ ਹੋ ਗਈ ਹੁਣ ਆਪਾਂ ਨੂੰ ਕਹਿਣ ਲੱਗੇ ਭਾਈ ਇਹ ਕੀ ਟੀਮ ਆ ਸਹੀ ਹੈ ਜੀ ਕਈ ਆਪਾਂ ਵੀਡੀਓ ਕਰ ਲਈਆਂ ਲੋਕਾਂ ਨੂੰ ਫਸਲ ਬਾਰੇ ਕਈ ਵਾਰ ਦੱਸਤਾ ਤਾਂ ਮਿੱਤਰਤਾ ਹੋ ਜਾਂਦੀ ਹੈ ਮਿੱਤਰਤਾ ਹੋ ਜਾਂਦੀ ਹੈ ਮਤਲਬ ਇੱਕ ਟੀਮ ਦੇ ਰੂਪ 'ਚ ਹੀ ਲੋਕ ਦੇਖਣ ਲੱਗ ਜਾਂਦੇ ਆ ਗਈ ਆ ਚਰੀ ਬਰਕਾਈ ਸਾਰਗੋ ਇਹਦੀਆਂ ਪਹਿਲਾਂ ਆਪਾਂ ਬੀਜਣ ਤੋਂ ਪਹਿਲਾਂ ਵੀਡੀਓ ਕੀਤੀ ਸੀ ਦੋ ਵੀਡੀਓ ਪਹਿਲਾਂ ਕਰ ਚੁੱਕੇ ਹਾਂ ਫਿਰ ਉਸ ਤੋਂ ਬਾਅਦ ਇਹਦੀ ਖੜੀ ਦੀ 40-45 ਦਿਨ ਦੀ ਕੀਤੀ ਸੀ ਮਨਜੀਤ ਬਾਈ ਹੁਣ ਇਹ ਆ ਗਈ ਕਟਾਈ 'ਤੇ ਜਿੱਥੇ ਕਟਾਈ ਆ ਜਿੱਥੇ ਇਹ ਆਪਦਾ ਪੂਰਾ ਜਿਹੜਾ ਸ਼ਵਾਬ 'ਤੇ ਆ ਜਿੱਥੇ ਆਪਾਂ ਕਹਿ ਸਕਦੇ ਕਿ ਇਹਨੂੰ ਆਪਾਂ ਕੱਟ ਸਕਦੇ ਹਾਂ ਮਨਜੀਤ ਬਾਈ ਆਹ ਦਾਣਿਆਂ ਦਾ ਕੋਈ ਤੋਲ ਮੈਣ ਕੀਤਾ ਵੀ ਇਹ ਕਿੰਨੇ ਹੁੰਦੇ ਆ ਦਾਣੇ ਮਤਲਬ ਤੋਲ 'ਚ ਕਿੰਨੇ ਹੁੰਦੇ ਦੇਖੋ ਜੀ ਜਿਹੜੇ ਮੈਂ ਪਹਿਲਾਂ ਤੁਹਾਨੂੰ ਰਿਵਿਊ ਦੇ ਦਾਂ ਇਹ 80 ਕੁ ਦਿਨ ਦੀ ਫਸਲ ਹੈਗੀ ਆ ਜੀ ਇਸ ਟਾਈਮ 'ਤੇ ਕਟਾਈ ਦੇ ਯੋਗ ਆ ਜਦੋਂ ਆਪਾਂ ਮੰਨ ਲਓ ਕਿ ਦੇਖ ਰਹੇ ਹਾਂ ਸਿੱਟੇ ਨੂੰ ਦਾਣੇ ਨੂੰ ਦੱਬੀਏ ਜੀ ਆਹ ਜਿਵੇਂ ਮੇਰੇ ਹੱਥ ਅਤੇ ਦਾਣੇ ਨੂੰ ਦੱਬਦੇ ਆ ਨਾ ਵਿੱਚੋਂ ਦੁੱਧ ਨਿਕਲ ਰਿਹਾ ਜੀ ਇਹਨੂੰ ਆਪਾਂ ਕਹਿੰਦੇ ਹਾਂ ਸੌਫਟ ਡਬ ਸਟੇਜ ਜੀ ਇਹ ਸਟੇਜ ਕਟਾਈ ਦੇ ਬਿਲਕੁਲ ਯੋਗ ਸਟੇਜ ਹੈ ਜੀ ਇਸ ਸਟੇਜ 'ਤੇ ਆਪਾਂ ਜਿਹੜਾ ਹੈਗਾ ਅਤੇ ਜੋ ਦਾਣਿਆਂ ਦਾ ਇਕੱਲਾ ਵਜਨ ਹੈ ਜੀ ਸਿੱਟੇ ਦੇ ਵਿੱਚੋਂ ਜੇ ਆਪਾਂ ਬਾਕੀ ਚੀਜ਼ਾਂ ਨੂੰ ਹਟਾ ਦਈਏ ਤਾਂ ਤਕਰੀਬਨ 75-85 ਗ੍ਰਾਮ ਜਿਹੜਾ ਸਿੱਟੇ ਦਾ ਵਜਨ ਆ ਰਿਹਾ ਦਾਣਿਆਂ ਦਾ ਜੀ ਟੋਟਲ ਆਪਾਂ ਜੇ ਫਸਲ ਦਾ ਖੇਤ ਦਾ ਕੰਪੈਰੀਜ਼ਨ ਕਰੀਏ ਤਾਂ ਇਹਦੇ ਵਿੱਚ ਜਿਹੜੀ ਦਾਣਾ ਭਰਪੂਰ ਹੈ ਨਿਊਟ੍ਰੀਸ਼ਨਲ ਵੈਲਿਊ ਜੋ ਇਹਦੀ ਹੈਗੀ ਆ ਤਾਂ ਬਾਕੀ ਦਾ ਰਿਪੋਰਟ ਦੱਸੇਗੀ ਪਰ ਅਸੀਂ ਉਮੀਦ ਕਰ ਸਕਦੇ ਹਾਂ ਕਿ ਭਾਵੇਂ ਡਰਾਈ ਮੈਟਰ ਹੋਵੇ ਭਾਵੇਂ ਸਟਾਰਚ ਹੋਵੇ ਭਾਵੇਂ ਪ੍ਰੋਟੀਨ ਹੋਵੇ ਇੱਕ ਹੋਰ ਕਿਸੇ ਵੀ ਰਵਾਇਤੀ ਫਸਲ ਨਾਲੋਂ ਇੱਕ ਬਿਹਤਰ ਆਪਾਂ ਨੂੰ ਉਪਜ ਦੇਗਾ ਨਹੀਂ ਮੈਂ ਆਪਾਂ ਕੰਪੈਰੀਜ਼ਨ ਸਿੱਧਾ ਡਾਇਰੈਕਟ ਮੱਕੀ ਨਾਲ ਹੀ ਕਰ ਲੈਂਦੇ ਹਾਂ ਕਿਉਂਕਿ ਮੱਕੀ ਦੇ ਥਾਂ 'ਤੇ ਵਿਕਲਪ ਤੌਰ 'ਤੇ ਲਾਈ ਆ ਮੱਕੀ ਨਿਕਲਦੀ ਆ 40 ਕੁਇੰਟਲ ਦੇ ਨੇੜ ਤੇੜ ਹਾਂਜੀ ਜੇ ਆਪਾਂ ਇਹਦੇ ਦਾਣਿਆਂ ਦੀ ਗੱਲ ਕਰੀਏ ਇਹ ਕਿੰਨੇ ਨਿਕਲਣਗੇ ਜੇ ਆਪਾਂ ਇਹ ਹੋ ਗਿਆ 80 ਗ੍ਰਾਮ ਇੱਕ ਛਿੱਟੇ ਦੇ ਹਾਂਜੀ ਪਲਾਂਟ ਕਿੰਨੇ ਹੁੰਦੇ ਆ ਕਿੰਨੇ ਪਲਾਂਟ ਕਿੰਨੇ ਤਕਰੀਬਨ ਜੇ ਮੈਂ ਪਲਾਂਟ ਦੀ ਗੱਲ ਕਰਾਂ ਤਾਂ 70,000 ਤੋਂ ਲੈ ਕੇ 80,000 ਪਲਾਂਟ ਇੱਕ ਕਿੱਲੇ ਦੇ ਵਿੱਚ ਆਪਾਂ ਨੂੰ ਮਿਲਦੇ ਆ ਜੀ ਤਾਂ ਮੱਕੀ ਨਾਲੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਦਾਣੇ ਦੇ ਰੂਪ ਦੇ ਵਿੱਚ ਨੰਬਰ ਆਫ ਜਿਹੜਾ ਆਪਾਂ ਜਾਂ ਵਜਨ ਗ੍ਰੇਨ ਦੀ ਗੱਲ ਕਰੀਏ ਤਾਂ ਤਕਰੀਬਨ 2.5 ਮੰਨ ਸਕਦੇ ਹਾਂ ਆਪਾਂ ਨੂੰ ਮਿਲ 8-8 ਹੀ ਹੋ ਗਿਆ 64 ਹੋ ਗਿਆ ਜੇ 70,000 ਵੀ ਪੌਦਾ ਮੰਨ ਕੇ ਚੱਲੀਏ ਤਾਂ ਵੀ ਮੱਕੀ ਨਾਲੋਂ ਡੂਡਾ ਵਜਨ ਜਿਹੜਾ ਗ੍ਰੇਨ ਦਾ ਆਪਾਂ ਨੂੰ ਮਿਲ 57-56 ਹਾਂਜੀ ਤਾਂ 56 ਕੁਇੰਟਲ ਆਪਾਂ ਕਹਿ ਸਕਦੇ ਹਾਂ ਹਾਂ ਫਾਰਮਰ ਦੀ ਪ੍ਰੈਕਟਿਸ ਤੇ ਡਿਪੈਂਡ ਕਰਦਾ ਜੇ ਇਸ ਖੇਤ ਦੀ ਆਪਾਂ ਗੱਲ ਵਜਨ ਕਰਕੇ ਦੇਖਿਆ ਤਾਂ ਮੰਨ ਸਕਦੇ ਹਾਂ ਵੀ ਇੱਥੇ ਤੱਕ ਜਿਹੜਾ ਹੈਗਾ ਆ ਰਿਹਾ 56 ਕੁਇੰਟਲ ਚਲੋ 50 ਕੁਇੰਟਲ ਲਓ ਹਾਂ 50 ਹੀ ਲਓ ਸਵਾ ਗੁਣਾ ਲਓ ਹਾਂਜੀ ਇਹ ਤਾਂ ਹੋ ਗਿਆ ਸਵਾਇਆ ਹਾਂਜੀ ਫਿਰ ਜਿਹੜਾ ਅਚਾਰ ਬਣਨਾ ਹਾਂਜੀ ਉਹਦੀ ਕੁਆਂਟਿਟੀ ਗੱਠਾਂ ਦੇ ਹਿਸਾਬ ਨਾਲ ਹਾਂਜੀ ਦੇਖੋ ਜਿਹੜੀ ਫਾਰਮਰ ਨੂੰ ਆਮਦਨ ਹੈ ਜਿਹੜੀ ਟੋਟਲ ਬਾਇਓਮਾਸ ਤੇ ਕੁਆਲਿਟੀ ਦਾ ਤਾਂ ਡਾਊਟ ਹੀ ਕੋਈ ਨਹੀਂ ਕੁਆਲਿਟੀ ਦਾ ਬੈਟਰ ਹੈ ਹੀ ਵਜਨ ਦੇ ਵਿੱਚ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ 30% ਤੋਂ ਲੈ ਕੇ 40% ਤੱਕ ਅਸੀਂ ਕਲੇਮ ਕਰਦੇ ਹਾਂ ਕਿ ਵਜਨ ਹਰ ਹਾਲਤ ਦੇ ਵਿੱਚ ਜ਼ਿਆਦਾ ਆਉਂਦਾ ਇਸ ਫਸਲ ਦਾ ਮਤਲਬ ਜੇ ਆਪਾਂ ਕਹਿ ਲਈਏ ਵੀ 30 ਜੇ ਮੱਕੀ ਤੁਹਾਡੀ 180-190 ਕੁਇੰਟਲ ਤੱਕ ਨਿਕਲ ਰਹੀ ਅੱਜ ਦੇ ਟਾਈਮ 'ਤੇ ਜੋ ਕਣਕ ਤੋਂ ਬਾਅਦ 'ਚੋਂ ਬਜਾਂਦ ਹੋਈ ਹੈ ਤਾਂ ਤੁਸੀਂ ਇਹ ਮੰਨ ਸਕਦੇ ਹੋ ਕਿ 240 ਤੋਂ ਲੈ ਕੇ 260-265 ਕੁਇੰਟਲ ਤੱਕ ਜਾਏਗੀ ਮਤਲਬ ਆਪਾਂ ਕਹਿ ਲਈਏ ਵੀ 40-50 ਗੱਠਾਂ ਐਕਸਟਰਾ ਨਿਕਲ ਸਕਦੀਆਂ ਜ਼ਿਆਦਾ ਨਿਕਲਣਗੀਆਂ ਬੈਸ ਜਾਲੂ ਵਾਲੇ ਬਾਂਧ ਦੇ ਵਿੱਚ ਬਿਜਾਈ ਕਰੂਗੀ ਉੱਥੇ ਵੀ ਤਕਰੀਬਨ ਆਪਾਂ ਮੰਨ ਕੇ ਚੱਲਦੇ ਹਾਂ ਕਿ 40% ਐਕਸਟਰਾ ਝਾੜ ਮਿਲ ਜਾਂਦਾ ਸਾਨੂੰ ਮਿਲ ਜਾਂਦਾ ਇਹ ਤਾਂ ਹੋ ਗਿਆ ਝਾੜ ਅਤੇ ਇਹਦੀ ਉਹ ਹੋ ਗਈ ਇਹਦੀ
ਟੈਸਟ ਰਿਪੋਰਟ ਹੋ ਗਈ ਹੈ ਮਤਲਬ ਮੱਕੀ ਦੇ ਮੁਕਾਬਲੇ ਪਿਛਲੇ ਸਾਲ ਦੀਆਂ ਕੁਝ ਟੈਸਟ ਰਿਪੋਰਟਾਂ ਹੋਈਆਂ ਨੇ ਵੱਖਰੋ ਵੱਖਰੀ ਏਜੰਸੀਜ਼ ਤੋਂ ਕੁਝ ਫੀਡ ਦੀਆਂ ਏਜੰਸੀਜ਼ ਤੋਂ ਵੀ ਹੋਈਆਂ ਕੁਝ ਸਰਕਾਰੀ ਏਜੰਸੀਜ਼ ਤੋਂ ਵੀ ਹੋਈਆਂ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਡਰਾਈ ਮੈਟਰ ਪ੍ਰੋਟੀਨ ਜੇ ਅਸੀਂ ਟੋਟਲ ਐਨਰਜੀ ਦੀ ਗੱਲ ਕਰੀਏ ਜੋ ਪਸ਼ੂ ਨੂੰ ਐਨਰਜੀ ਚਾਹੀਦੀ ਆ ਉਹ ਮੱਕੀ ਦੇ ਲਮਸਮ ਹੈਗੀ ਹੈ ਤੇ ਅਸੀਂ ਕੁਝ ਫੀਡਿੰਗ ਦੇ ਟ੍ਰਾਇਲ ਕਰਿਆ ਕਿ ਇੱਕ ਪਸ਼ੂ ਨੂੰ ਅਸੀਂ ਮੰਨ ਲਓ ਉਹ ਮੱਕੀ ਖਵਾ ਰਿਹਾ ਇੱਕ ਪਸ਼ੂ ਨੂੰ ਅਸੀਂ ਬਰਕਾਈ ਸੋਰਗੋ ਖਵਾਈ ਹੈ ਪ੍ਰੋਪਰ ਜੋ ਸਾਇੰਟੀਫਿਕ ਤਰੀਕਾ ਹੁੰਦਾ ਉਹਦੇ ਮੁਤਾਬਕ ਟ੍ਰਾਇਲ ਕਰੇ ਆ ਤਾਂ ਜਿਹੜਾ ਦੁੱਧ ਦੇ ਪੋਜ਼ਿਟਿਵ ਇੰਪੈਕਟ ਦੁੱਧ ਦੇ ਉੱਪਰ ਦੇਖਣ ਨੂੰ ਮਿਲਿਆ ਐਕਟੀ ਬਹੁਤ ਸਾਰੇ ਲੋਕਾਂ ਨੇ ਪਹਿਲੀ ਵਾਰ ਲਾਈ ਆ ਹਾਂਜੀ ਤੁਹਾਡੇ ਕੋਲ ਕੋਈ ਇਹੋ ਜਿਹਾ ਫਾਰਮਰ ਹੈਗਾ ਜਿਹਨੇ ਪਿਛਲੀ ਵਾਰ ਵੀ ਲਾਈ ਹੋਵੇ ਤੇ ਐਕਟੀ ਵੀ ਲਾਈ ਹੋਵੇ ਹਾਂਜੀ ਸਾਡੇ ਕੋਲ ਹੈਗੇ ਨੇ ਫਾਰਮਰ ਇੱਦਾਂ ਦੇ ਜਿਨ੍ਹਾਂ ਨੇ ਪਿਛਲੀ ਵਾਰ ਵੀ ਲਾਈ ਆ ਰਿਪੀਟ ਵੀ ਕਰੀ ਆ ਤੇ ਇੱਕ ਮੈਂ ਹੋਰ ਇੱਥੇ ਗੱਲ ਐਡ ਕਰਨਾ ਚਾਹੁੰਦਾ ਜਿਨ੍ਹਾਂ ਦੇ ਖੇਤ ਦੇ ਵਿੱਚ ਆਪਾਂ ਖੜੇ ਆ ਜੀ ਇਹਨਾਂ ਨੇ 20 ਕਿੱਲੇ ਟੋਟਲ ਰਕਬਾ ਲਾਇਆ 5-5 ਕਿੱਲੇ 4 ਵਾਰ ਜੀ ਪਹਿਲਾਂ ਇਹਨਾਂ ਨੇ 5 ਕਿੱਲੇ ਲਾਏ ਸੀ ਇਹਨਾਂ ਨੂੰ ਫਸਲ ਦੀ ਪਰਫਾਰਮੈਂਸ ਬਿਹਤਰ ਲੱਗੀ ਫਿਰ ਇਹ ਵਧਾਉਂਦੇ ਗਏ ਹੁਣ ਕਟਿੰਗ ਤੋਂ ਬਾਅਦ ਚੋਂ 10 ਕਿੱਲੇ ਫਿਰ ਲਾ ਰਹੇ ਆ ਤਾਂ ਆਪਾਂ ਇਹ ਦੇਖ ਸਕਦੇ ਹਾਂ ਕਿ ਕਸਟਮਰ ਰਿਪੀਟ ਕਦੋਂ ਕਰ ਰਿਹਾ ਜਦੋਂ ਉਹਨੂੰ ਉਹਦੇ ਵਿੱਚੋਂ ਫਾਇਦਾ ਹੋ ਰਿਹਾ ਜੀ ਫਸਲ ਦਾ ਵੀ ਮਾੜਾ ਜਿਹਾ ਦੁਬਾਰਾ ਯਾਦ ਕਰਾ ਦਿਓ ਕਿ ਕਿੰਨੇ ਕਿਹੜੇ ਤੋਂ ਕਿਹੜੇ ਟਾਈਮ ਦਾ ਲੱਗਦਾ ਇਹਦੇ ਵਿੱਚ ਬਰਕਾਈ ਸੋਰਗੋ ਨੂੰ ਆਪਾਂ ਫਰਵਰੀ ਮਹੀਨੇ ਤੋਂ ਲੈ ਕੇ ਅਗਸਤ ਸਟਾਰਟਿੰਗ ਤੱਕ ਲਗਾ ਸਕਦੇ ਹਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਦੂਜੇ ਨੰਬਰ 'ਤੇ 3 ਕਿਲੋ ਬੀਜ ਹਰ ਮੌਸਮ ਦੇ ਵਿੱਚ ਇਹਦਾ ਪਰ ਏਕੜ 3 ਕਿਲੋ ਬੀਜ ਆਪਾਂ ਵਰਤਣਾ ਭਾਵੇਂ ਨਮੈਟ੍ਰਿਕ ਪਲਾਂਟਰ ਨਾਲ ਬਿਜਾਈ ਕਰੀਏ ਜਾਂ ਅਸੀਂ ਰੌਣੀ ਕਰਕੇ ਮਸ਼ੀਨ ਨਾਲ ਸਿੰਪਲ ਬਿਜਾਈ ਕਰੀਏ ਕਟਿੰਗ ਦੀ ਮੈਂ ਗੱਲ ਕਰਾਂ ਤਾਂ ਇਹਨੂੰ ਹਰ ਤਰ੍ਹਾਂ ਦੀ ਮਸ਼ੀਨ ਕਟਿੰਗ ਕਰ ਸਕਦੀ ਹੈ ਪਰ ਤੁਹਾਡੀ ਬਿਜਾਈ ਉਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਜਿਸ ਤਰੀਕੇ ਨਾਲ ਮਸ਼ੀਨ ਤੁਹਾਡੇ ਕੋਲ ਕਟਿੰਗ ਦੇ ਵਾਲੀ ਮਸ਼ੀਨ ਮੈਨੂੰ ਬਹੁਤ ਫੋਨ ਇਸ ਤਰ੍ਹਾਂ ਦੇ ਆਏ ਕਿ ਯਾਰ ਇਹਨੂੰ ਮਸ਼ੀਨ ਕੱਟੂਗੀ ਦੇਖੋ ਉਹਦੇ ਵਿੱਚ ਇਹ ਹੈ ਜੀ ਕਿ ਜੇ ਤੁਸੀਂ ਸਿੰਗਲ ਰੋ ਨਾ ਕੱਟਣਾ ਤਾਂ ਤੁਹਾਡੀ ਨਮੈਟ੍ਰਿਕ ਪਲਾਂਟਰ ਨਾਲ ਬਿਜਾਈ ਹੋਈ ਆ ਕੋਈ ਦਿੱਕਤ ਨਹੀਂ ਜਾਂ ਤੁਹਾਡੀ ਜਿਹੜੀ ਹੈਗੀ ਆ ਸਪੇਸ ਰੋ ਟੂ ਰੋ ਪੂਰੀ ਹੈ ਸਹੀ ਹੈ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਜੇ ਤੁਸੀਂ ਮਲਟੀ ਰੋ ਨਾਲ ਕੱਟਣਾ ਤੁਹਾਨੂੰ ਪਹਿਲਾਂ ਪਤਾ ਮੈਂ ਮਲਟੀ ਰੋ ਮੇਰੇ ਕੋਲ ਹੈਗੀ ਆ ਤਾਂ ਤੁਸੀਂ 30-15 'ਤੇ ਵੀ ਬਿਜਾਈ ਕਰ ਸਕਦੇ ਹੋ ਇਸ ਤਰੀਕੇ ਨਾਲ ਜੇ ਤੁਹਾਡਾ ਬਿਜਾਈ ਸਹੀ ਪ੍ਰੋਪਰ ਹੋਈ ਹੋਈ ਹੈ ਸਪੇਸ ਦੇ ਹਿਸਾਬ ਨਾਲ ਤਾਂ ਮਸ਼ੀਨ ਕੱਟੇਗੀ ਕੋਈ ਦਿੱਕਤ ਨਹੀਂ ਸਾਡੇ ਕੋਲ ਕੁਝ ਵੀਡੀਓਜ਼ ਵੀ ਹੈਗੀਆਂ ਨੇ ਆਪਾਂ ਇਸ ਟਾਈਮ 'ਤੇ ਸਿੰਗਲ ਕਟਿੰਗ ਮਸ਼ੀਨ ਜਿੱਥੇ ਕਰ ਰਹੀ ਆ ਉਹ ਵੀ ਤੁਹਾਨੂੰ ਦੇ ਦਾਂਗੇ ਤੁਸੀਂ ਉਹਨਾਂ ਫਾਰਮਰਸ ਨੂੰ ਉਹ ਵਿੱਚ ਲਾ ਦੇ ਸਕਦੇ ਵਿੱਚ ਹੀ ਲਾ ਦੇਵਾਂਗੇ ਵਿੱਚ ਹੀ ਲਾ ਦੇਵਾਂਗੇ ਬਾਕੀ ਇੱਕ ਇਹਦੇ ਵਿੱਚ ਹੋਰ ਬਹੁਤ ਫਾਇਦਾ ਜੀ ਆਪਾਂ ਦੇਖ ਲਈਏ ਪੰਜਾਬ ਦੀ ਤਰਾਸ ਦੀ ਇਸ ਟਾਈਮ ਦੇ ਉੱਤੇ ਕਿ ਪਾਣੀ ਬਹੁਤ ਲੱਗਦਾ ਮੱਕੀ ਕਿ ਝੋਨੇ ਵਰਗੀ ਫਸਲ ਹੀ ਇੱਕ ਹੋਰ ਆ ਚੁੱਕੀ ਹੈ ਇਹਦੇ ਵਿੱਚ ਕੀ ਹੈ ਕਿ ਜੋ ਫਾਰਮਰ ਦਾ ਵੀ ਫੀਡਬੈਕ ਆ ਕਿ ਇਹਦੇ ਵਿੱਚ ਬਹੁਤ ਘੱਟ ਪਾਣੀ ਲੱਗਿਆ ਮੱਕੀ ਨਾਲੋਂ ਜੀ ਤਾਂ ਜਿੱਥੇ ਮੱਕੀ ਹਰ ਤੀਜੇ ਚੌਥੇ ਦਿਨ ਪਾਣੀ ਮੰਗਦੀ ਹੈ ਉੱਥੇ ਇਹ ਫਸਲ ਦਾ ਜਿਹੜਾ ਪਾਣੀ ਦੇ ਲੈਵਲ ਦਾ ਦੇਖੀਏ ਬਹੁਤ ਫਰਕ ਹੈ ਜਵਾਰ ਵੈਸੇ ਖੁਸ਼ਕ ਇਲਾਕਿਆਂ ਦੀ ਫਸਲ ਖੁਸ਼ਕ ਇਲਾਕਿਆਂ ਦੀ ਫਸਲ ਹੈ ਝਾੜ ਜ਼ਿਆਦਾ ਲਾਗਤ ਘੱਟ ਅਤੇ ਫਾਇਦਾ ਮੁਨਾਫਾ ਟੋਟਲ ਆਪਾਂ ਨੂੰ ਜ਼ਿਆਦਾ ਹੋ ਜਾਂਦਾ ਜੀ ਠੀਕ ਹੈ ਕੁੱਲ ਮਿਲਾ ਕੇ ਮਤਲਬ ਜਿਹੜੇ ਫਾਰਮਰ ਆ ਦੁਬਾਰਾ ਲਾ ਰਹੇ ਆ ਜਿਹੜੇ ਰਿਪੀਟ ਹੋ ਰਹੇ ਆ ਉਹਨਾਂ ਦਾ ਤਾਂ ਫਿਰ ਪੱਕਾ ਹੀ ਪਤਾ ਲੱਗਦਾ ਨਾ ਵੀ ਜੇ ਫਾਰਮਰ ਨੂੰ ਫਾਇਦਾ ਹੋਇਆ ਆਪਾਂ ਜਿਹੜੇ ਖਿੰਚ ਖੜੇ ਆ ਇਹਨਾਂ ਨੇ ਇਹ ਮੇਰੇ ਹਿਸਾਬ ਨਾਲ ਇਸ ਸੀਜ਼ਨ 'ਚ ਤੀਜੀ ਵਾਰ ਬੀਜਣਗੇ ਇਸ ਸੀਜ਼ਨ ਦੇ ਵਿੱਚ ਹੀ ਇਹ ਜਿਹੜੀ ਹੁਣ ਤੀਜੀ ਵਾਰ ਵੇਚਣਗੇ ਇਹਨਾਂ ਨੇ ਜਿਹੜੀ ਆਪਣੀ ਫਸਲ ਆ ਲੋਕਲ ਬੇਲਰ ਨੂੰ ਸੇਲ ਕੀਤੀ ਹੈ ਜੀ ਜੋ ਅੱਗੇ ਫਾਰਮਰ ਖਰੀਦ ਸਕਦੇ ਨੇ ਬੇਲਰ ਨੂੰ ਵੇਚੀ ਆ ਤਾਂ ਹੁਣ ਇਹ ਫੇਰ 10 ਏਕੜ ਫੇਰ ਰਿਪੀਟ ਕਰ ਪਹਿਲਾਂ 20 ਏਕੜ ਦਾ ਇਹ ਪਲੋਟ ਜਿਹੜਾ ਇਹਨਾਂ ਨੇ ਜਿਹੜਾ ਹੈਗਾ ਵੱਖੋ ਵੱਖਰ ਪਾਰਟ ਦੇ ਵਿੱਚ ਲਾਇਆ ਠੀਕ ਆ ਮਤਲਬ ਬੇਲਰ ਇਹ 'ਚ ਇੰਟਰਸਟ ਲੈ ਰਹੇ ਉਹਨਾਂ ਦੇ ਪੱਲੇ ਪੈ ਰਿਹਾ ਬੇਲਰ ਇੱਕ ਬਿਜ਼ਨਸਮੈਨ ਆ ਜੀ ਬਿਜ਼ਨਸ ਉਹਨੂੰ ਜੋ ਵਿਕੂਗਾ ਉਹ ਲਏਗਾ ਅੱਜ ਫਾਰਮਰ ਚਾਹੁੰਦਾ ਆ ਕਿ ਉਹਨੂੰ ਇੱਕ ਚੰਗੀ ਕੁਆਲਿਟੀ ਦਾ ਚਾਰਾ ਮਿਲੇ ਤਾਂ ਫਾਰਮਰ ਚਾਹੁੰਦਾ ਅਤੇ ਦੂਜਾ ਜਿਹੜਾ ਫਾਰਮਰ ਵੇਚ ਰਿਹਾ ਬੇਲਰ ਨੂੰ ਉਹਨੂੰ ਵੀ ਚੰਗਾ ਮੁਨਾਫਾ ਹੋ ਰਿਹਾ ਕਿਉਂਕਿ ਝਾੜ ਜ਼ਿਆਦਾ ਫਸਲ ਤਾਂ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਰਿਆਂ ਲਈ ਬੈਨੀਫਿਟ ਆ ਫਾਰਮਰ ਲਈ ਵੀ ਲਾਉਣ ਵਾਲੇ ਲਈ ਇਹ ਫਾਇਦਾ ਵੀ ਹੱਥੋਂ ਹੱਥ ਵਿਕ ਰਹੀ ਹੈ ਹੱਥੋਂ ਹੱਥ ਵਿਕ ਰਹੀ ਆ ਝਾੜ ਜ਼ਿਆਦਾ ਸਾਰਿਆਂ ਲਈ ਫਾਇਦਾ ਜੀ ਠੀਕ ਹੈ ਜੀ ਧੰਨਵਾਦ ਜੀ ਸੱਜਣੋ ਜੇ ਤੁਸੀਂ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦੇ ਰਿਹਾ ਜਿਹੜੇ ਤੁਸੀਂ ਜਿਨ੍ਹਾਂ ਦੇ ਨਾਲ ਕੰਪਨੀ ਦੇ ਕੁਛ ਨੁਮਾਇੰਦੇ ਆ ਜਿਨ੍ਹਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਉਹਨਾਂ ਦੇ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਹੈਗੇ ਆ ਅਤੇ ਉਹ ਜਿੱਥੋਂ ਦੇ ਵੀ ਤੁਸੀਂ ਰਹਿਣ ਵਾਲੇ ਆ ਉਹ ਤੁਹਾਨੂੰ ਸੁਜੈਸਟ ਕਰ ਦੇਣਗੇ ਕਿ ਇਹ ਬੀ ਆ ਜਿਹੜਾ ਕਿੱਥੋਂ ਮਿਲੂਗਾ ਕਿਉਂਕਿ ਇਹ 20 ਅਗਸਤ ਤੱਕ ਲੱਗੂਗਾ ਲੱਗ ਸਕਦਾ ਜੀ ਲੱਗੂਗਾ ਅਗਸਤ ਦੇ ਸਟਾਰਟਿੰਗ ਤੱਕ ਪਰ ਇਹ ਮੈਂ ਤੁਹਾਨੂੰ ਦੱਸਦਾ ਕਿ ਇਹ ਸਾਇਲੇਜ ਪਰਪਜ ਵਾਸਤੇ ਹੀ ਆ
ਵੀ ਮਤਲਬ ਤੁਸੀਂ ਘਰੇ ਵਰਤੋਂ ਲਈ ਹੋਰ ਵੀ ਹੈਗੇ ਆ ਹਾਂਜੀ ਐਡਵਾਂਟਾ ਦੇ ਹਰੇ ਚਾਰੇ ਦੇ ਵਿੱਚ ਵੀ ਕਾਫੀ ਬੀਜ ਆਉਂਦੇ ਆ ਪਰ ਜੋ ਆਪਾਂ ਬਰਕਾਈ ਸੋਰਗੋ ਦੀ ਫਸਲ ਦੇਖ ਰਹੇ ਆ ਇਹ ਆਪਾਂ ਅਚਾਰ ਦੇ ਲਈ ਫਾਰਮਰ ਨੂੰ ਰეკਮੈਂਡ ਕਰਦੇ ਹਾਂ ਵੀ ਇਹ ਅਚਾਰ ਲਈ ਆ ਉਹ ਜੇ ਤੁਸੀਂ ਬੀਜਣਾ ਹੁੰਦਾ ਤਾਂ ਉਹਦੇ ਲਈ ਮੈਗਾ ਸਵੀਟ ਹੈਗੀ ਆ ਮੈਗਾ ਸਵੀਟ ਹੈਗੀ ਆ ਨਿਊਟਰੀ ਫੀਡ ਹੈਗੀ ਆ ਇੱਕ ਨਿਊਟਰੀ ਫਾਸਟ ਤੇਜ਼ੀ ਨਾਲ ਵਜਨ ਵਾਲਾ ਬਾਜਰਾ ਸਾਡੇ ਕੋਲ ਹੈਗਾ ਤਾਂ ਬੀਐਮਆਰ ਰੌਕਟ ਜੰਬੋ ਸੁਪਰ ਜੰਬੋ ਡਾਇਮੰਡ ਐਡਵਾਂਟਾ ਕੋਲੇ ਇੱਕ ਰਿਚ ਲੰਬਾ ਪੋਰਟਫੋਲੀਓ ਹਰੇ ਚਾਰੇ ਦਾ ਅਵੇਲੇਬਲ ਆ ਹੈਗਾ ਤੇ ਉਹਦੇ ਲਈ ਤੁਸੀਂ ਨੈੱਟ ਤੇ ਗੂਗਲ ਤੇ ਕਾਫੀ ਕੁਝ ਸਰਚ ਕਰ ਸਕਦੇ ਹੋ ਤੇ ਜਿਹੜੇ ਡੀਲਰਾਂ ਦੇ ਨੰਬਰ ਤੁਹਾਨੂੰ ਦਿੱਤੇ ਆ ਕੰਪਨੀ ਦੇ ਆਪਣੇ ਨਾਲ ਰੋਹਿਤ ਬਾਈ ਆ ਰੋਹਿਤ ਬਾਈ ਹੁਣਾਂ ਨੇ ਇਹ ਪਲਾਂਟ ਖਰੀਦਿਆ ਇਹਨਾਂ ਦਾ ਬੇਲਰ ਆ ਇਹ ਸਾਈਲੇਜ ਵੇਚਦੇ ਆ ਮੱਕੀ ਦਾ ਸਾਈਲੇਜ ਵੀ ਵੇਚਦੇ ਆ ਤੇ ਆਹ ਸਾਈਲੇਜ ਵੀ ਇਹ ਵੇਚਣਗੇ ਆਪਾਂ ਪੁੱਛਦੇ ਹਾਂ ਕਿ ਇਹਨਾਂ ਨੇ ਬਾਈ ਰੋਹਿਤ ਬਾਈ ਮੱਕੀ ਦਾ ਆਮ ਤੌਰ 'ਤੇ ਮੰਗਦੇ ਲੋਕ ਮੱਕੀ ਦਾ ਹੀ ਆ ਠੀਕ ਹੈ ਨਾ ਹਾਂਜੀ ਇਹਨੂੰ ਕਿਵੇਂ ਖਰੀਦ ਲਿਆ ਇਹਦੇ 'ਚ ਮਤਲਬ ਕੀ ਦੱਸਿਆ ਤੁਹਾਨੂੰ ਵੀ ਕਿਸਾਨ ਇੱਕ ਵਾਰੀ ਲੈ ਲਿਆ ਦੁਬਾਰਾ ਲਊਗਾ ਤੁਹਾਡੇ ਤੋਂ ਹਾਂਜੀ ਕਿਸਾਨ ਲਵੇਗਾ ਜੀ ਇੱਕ ਤਾਂ ਕੁਆਂਟਿਟੀ ਇਹਦੇ 'ਚ ਚੰਗੀ ਜੀ ਅਤੇ ਦੂਸਰਾ ਨੰਬਰ ਇਹਦਾ ਰੀਜ਼ਨੇਬਲ ਪ੍ਰਾਈਜ਼ ਹੈ ਜੀ ਜੀ ਮੱਕੀ ਦੇ ਕੰਪੈਰੇਟਿਵਲੀ ਅਸੀਂ ਇਹ ਥੋੜ੍ਹਾ ਰੀਜ਼ਨੇਬਲ ਪ੍ਰਾਈਜ਼ ਫਾਰਮਰ ਨੂੰ ਦੇਵਾਂਗੇ ਠੀਕ ਹੈ ਕਿਉਂਕਿ ਥੋੜ੍ਹੀ ਮੱਕੀ ਦੀ ਕੋਸਟ ਜ਼ਿਆਦਾ ਹੈ ਅਤੇ ਉਸ ਹਿਸਾਬ ਨਾਲ ਆਪਾਂ ਨੂੰ ਇਹਦਾ ਬੈਨੀਫਿਟ ਜ਼ਿਆਦਾ ਮਿਲੇਗਾ ਕਿਉਂਕਿ ਜ਼ਿਆਦਾ ਨਿਕਲਦਾ ਕੁਆਂਟਿਟੀ ਵੀ ਜ਼ਿਆਦਾ ਹੈ ਜੀ ਲੇਕਿਨ ਬਾਕੀ ਸਾਰੇ ਤੱਤ ਵੀ ਇਹਦੇ ਚੰਗੇ ਨੇ ਜੀ ਦੂਜੇ ਜਵਾਬ ਦੇ ਕੰਪੈਰੇਟਿਵਲੀ ਜੀ ਉਹਦੇ ਨਾਲ ਮਤਲਬ ਤੱਤ ਵੀ ਤੱਤਾਂ 'ਚ ਵੀ ਬਰਾਬਰੀ ਕਰਦਾ ਪਰ ਨਾਲ ਝਾੜ 'ਚ ਜ਼ਿਆਦਾ ਹਾਂਜੀ ਹਾਂਜੀ ਝਾੜ 'ਚ ਜ਼ਿਆਦਾ ਇਸ ਕਰਕੇ ਤੁਸੀਂ ਖਰੀਦਿਆ ਇਹ ਖਰੀਦਿਆ ਅਤੇ ਨਾਲੇ ਉੱਥੇ ਮੱਕੀ ਖਰੀਦਣ ਵਾਲੇ ਨੂੰ ਬੈਨੀਫਿਟ ਮਿਲੇਗਾ ਕਿਉਂਕਿ ਆਪਾਂ ਥੋੜ੍ਹਾ ਮੱਕੀ ਨਾਲ ਰੇਟ ਇਹਦਾ ਕੰਪੈਰੇਟਿਵਲੀ ਦੇਵਾਂ ਹਾਂ ਅਤੇ ਤੁਹਾਨੂੰ ਮਤਲਬ ਜਿਹੜਾ ਪਲਾਂਟ ਹੈ ਪਲਾਂਟ ਨੂੰ ਲਾਉਣ ਵਾਲੇ ਨੂੰ ਵੀ ਫਾਇਦਾ ਕਿ ਉਹਦਾ ਜਲਦੀ ਵਗ ਗਿਆ ਤੁਸੀਂ ਦਿਲਚਸਪੀ ਤਾਂ ਦਿਖਾਈ ਇਹਦੇ ਵਿੱਚ ਕਿ ਇਹ 'ਚ ਮਾਲ ਜ਼ਿਆਦਾ ਹਾਂਜੀ ਕੁਆਂਟਿਟੀ ਵੀ ਜ਼ਿਆਦਾ ਅਤੇ ਪਲੱਸ ਫਾਰਮਰ ਨੂੰ ਵੀ ਬੈਨੀਫਿਟ ਮਿਲੇਗਾ ਠੀਕ ਹੈ ਦੋਨਾਂ ਨੂੰ ਜੀ ਠੀਕ ਹੈ ਤੁਸੀਂ ਇੱਥੇ ਫਾਜ਼ਿਲਕਾ ਦੇ ਵਿੱਚ ਹੀ ਕਰਦੇ ਹਾਂ ਹਾਂਜੀ ਹਾਂਜੀ ਫਾਜ਼ਿਲਕਾ ਦੇ ਵਿੱਚ ਹੀ ਕਰਦੇ ਪੁਰਾਣੇ ਆ ਤੁਸੀਂ 2 ਸਾਲ ਹੋਏ ਨੇ ਜੀ 2 ਸਾਲ ਹੈਗੇ ਅਤੇ ਇਸ ਵਾਰ ਤੁਸੀਂ ਪਹਿਲੀ ਵਾਰੀ ਕਰ ਰਹੇ ਹੋ ਇਹਦਾ ਬਰਕਾਈ ਸੋਰਗਮ ਦਾ ਫਸਟ ਟਾਈਮ ਹੈ ਜੀ ਫਸਟ ਟਾਈਮ ਕਰ ਹਾਂਜੀ